ਜਿਹੜੇ ਸਾਡੇ ਇੰਡਸਟਰੀ ਭਰਾ ਸਾਡੇ ਜਿਹੜੇ ਮਿਲਰਸ ਨੇ ਇਹਨਾਂ ਨੂੰ ਅਸਲ ਜਿਹੜੀ ਪ੍ਰੋਬਲਮ ਆਈ ਆ ਉਹ FCI ਨੇ ਪਹਿਲਾਂ ਜਿਹੜੀ ਪੈਡੀ ਮਿਲਿੰਗ ਕੀਤੀ ਹੋਈ ਆ ਉਹ ਚੱਕੀ ਨਹੀਂ ਹੈ, ਜਿਹੜਾ ਚੌਲ ਉਹ ਚੱਕਿਆ ਨਹੀਂ ਹੈ ਔਰ ਉਹਦੇ ਕਰਕੇ ਇਹਨਾਂ ਨੂੰ ਖਦਸ਼ਾ ਹੈ ਕਿ ਕਿਤੇ ਜਿਹੜੀ ਸਾਡੇ ਜਿਹੜੇ ਕਾਰੋਬਾਰ ਦੇ ਵਿੱਚ ਪ੍ਰੋਬਲਮ ਨਾ ਆਵੇ। ਲੇਕਿਨ ਪੰਜਾਬ ਸਰਕਾਰ ਦਿਨ ਰਾਤ ਸਾਡੇ ਮਿਲਰ ਨਾਲ ਖੜੀ ਹੈ, ਕਿਸਾਨਾਂ ਨਾਲ ਖੜੀ ਹੈ, ਮਜ਼ਦੂਰਾਂ ਨਾਲ ਖੜੀ ਹੈ ਔਰ ਹਰੇਕ ਚੀਜ਼ ਦਾ ਹੱਲ ਸਾਡੇ ਕੋਲ ਮੌਜੂਦ ਹੈ, ਸੋ ਅਸੀਂ ਹੱਲ ਕਰਾਂਗੇ। ਜਿਹੜੀ ਲੜਾਈ ਅਸਲ ਦੇ ਵਿੱਚ ਇਹ ਲੜਾਈ ਕੇਂਦਰ ਸਰਕਾਰ ਦੇ ਨਾਲ ਹੈ, ਉਹ ਕਿਸੇ ਇੱਕ ਵਰਗ ਦੀ ਨਹੀਂ ਹੈ। ਕੇਂਦਰ ਸਰਕਾਰ ਨੇ ਸਹੀ ਸਮੇਂ ਤੇ ਸਹੀ ਕੰਮ ਨਹੀਂ ਕੀਤਾ, ਉਹ ਕਿਉਂ ਨਹੀਂ ਕੀਤਾ, ਉਹ ਪੰਜਾਬ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਆ, ਕਿਸਾਨਾਂ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਆ, ਮਜ਼ਦੂਰਾਂ ਨੂੰ ਪਰੇਸ਼ਾਨ ਕਰਨਾ, ਸਾਡੇ ਇੰਡਸਟਰੀਅਲਿਸਟਾਂ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਆ। ਲੇਕਿਨ ਅਸੀਂ ਇੱਕ ਦੂਜੇ ਦੇ ਬਾਹ ਫੜਾਂਗੇ, ਇੱਕ ਦੂਜੇ ਦੇ ਨਾਲ ਆ ਔਰ ਜਿੱਥੇ ਕਿਤੇ ਵੀ ਇਹਨਾਂ ਨੂੰ ਸਾਡੇ ਮਿਲਰ ਨੂੰ ਪੰਜਾਬ ਸਰਕਾਰ ਦੀ ਸਹਾਇਤਾ ਦੀ ਲੋੜ ਹੈ, ਅਸੀਂ ਬਿਲਕੁਲ ਨਾਲ ਇਹ ਇਹਨਾਂ ਨੂੰ ਮੈਂ ਕਹਿਣ ਲਈ ਆਇਆ ਔਰ ਬਹੁਤ ਸਾਰੇ ਮਿਲਰ ਇਸ ਗੱਲ ਨਾਲ ਸਹਿਮਤ ਹੋ ਕੇ ਉਹਨਾਂ ਨੇ ਜਿਹੜੀ ਲਿਫਟਿੰਗ ਸ਼ੁਰੂ ਕਰਤੀ ਹੈ, ਆਪਦੀਆਂ ਜਿਹੜੀਆਂ ਅਲੋਟਮੈਂਟਾਂ ਵੀ ਹੋ ਗਈਆਂ। ਸੋ ਮੈਂ ਤਾਂ ਇਹਨਾਂ ਦਾ ਹੌਸਲਾ ਦੇਣ ਆਇਆ ਵੀ ਬਿਲਕੁਲ ਨਾ ਘਬਰਾਓ, ਅਰਵਿੰਦ ਕੇਜਰੀਵਾਲ ਦੀ ਗਰੰਟੀ ਹੈ ਇਹ ਔਰ ਕੇਜਰੀਵਾਲ ਸਾਹਿਬ ਦਾ ਇਹ ਰਿਕਾਰਡ ਹੈ ਕਿ ਉਹ ਨਾਲ ਖੜਦੇ ਜੀ ਦੇ ਨਾਲ, ਕਦੇ ਅੱਜ ਤਾਈਂ ਕਦੇ ਕਿਸੇ ਗੱਲੋਂ ਮੁੱਕਰੇ ਨਹੀਂ ਹੈ। ਸੋ ਅਸੀਂ ਹਮੇਸ਼ਾ ਨਾਲ ਖੜਾਂਗੇ, ਕਿਸੇ ਗੱਲੋਂ ਤੌਖਲਾ ਨਹੀਂ ਰੱਖਣਾ, ਪਰ ਆਪਾਂ ਲਿਫਟਿੰਗ ਕਰੀਏ ਕਿਉਂਕਿ ਜਿੰਨੀ ਲਿਫਟਿੰਗ ਸਲੋ ਹੋਊਗੀ ਉਹਨਾਂ ਕਿਓਸ ਹੁੰਦਾ, ਸੋ ਆਪਾਂ ਕਿਓਸ ਨਹੀਂ ਹੋਣ ਦੇਣਾ, ਆਪਾਂ ਠੀਕ ਰੱਖਣਾ ਸਾਰਾ ਕੰਮ। ਕੋਲ ਉਹ ਸਲੂਸ਼ਨ ਇਹੀ ਹੈ ਜੀ, ਸਾਡੇ ਕੋਲ ਜਿਹੜਾ ਸਪੇਸ ਜਿਹੜਾ ਅਵੇਲੇਬਲ ਆ ਸਾਡੇ, ਅਸੀਂ ਉਸ ਸਪੇਸ ਨੂੰ ਯੂਜ਼ ਕਰਨਾ, ਸਾਡੇ ਸੈਲਰ ਦੇ ਵਿੱਚ ਸਾਰਾ ਲਵਾਉਣਾ ਅਤੇ ਉਸ ਤੋਂ ਬਾਅਦ ਜਿਹੜੀ ਮਿਲਿੰਗ ਹੋਊਗੀ ਮਿਲਿੰਗ ਮਿਲਰ 'ਤੇ ਅਸੀਂ ਨਾਲ ਖੜਾਂਗੇ, ਬਿਲਕੁਲ ਨਾਲ ਖੜਾਂਗੇ ਔਰ ਜਿਹੜੀ ਇਹ ਡਿਲੇ ਹੋਈ ਹੈ ਉਹਨੂੰ ਵੀ ਕਵਰ ਕਰਾਂਗੇ ਜੀ। ਇਹਦੇ ਵਿੱਚ ਜੋ ਸਾਡੇ ਸੈਲਰ ਵਾਲਿਆਂ ਨੂੰ ਸਮੱਸਿਆ ਆਵੇ ਆ ਰਹੀਆਂ ਨੇ, ਜਿਵੇਂ ਕਿ ਮਹਾਨਯੋਗ ਸਪੀਕਰ ਸਾਹਿਬ ਨੇ ਦੱਸਿਆ ਕਿ ਬਹੁਤ ਜਲਦੀ ਉਹਨਾਂ ਦਾ ਸੰਵਿਧਾਨ ਕਰਨ ਜਾ ਰਿਹਾ ਪੰਜਾਬ ਸਰਕਾਰ, ਆਪਣੇ ਵੱਲੋਂ ਉਪਰਾਲਾ ਕਰ ਰਹੀ ਆ, ਜਿਹਦਾ ਨਤੀਜਾ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਕੁਛ ਦਿਨਾਂ ਤੋਂ ਸਾਰੇ ਸ਼ੈਲਰ ਬੰਦ ਸੀ, ਹੁਣ ਮੇਰਾ ਖਿਆਲ ਆ ਵੀ ਕੁਛ ਸ਼ੈਲਰ ਦੀਆਂ ਅਲੋਟਮੈਂਟਾਂ ਹੋਣ ਕਰਕੇ ਸਾਰੇ ਆੜ੍ਹਤੀਆਂ ਨੂੰ ਆਸ ਆ ਵੀ ਇਸੇ ਤਰ੍ਹਾਂ ਵੀ ਸ਼ਾਇਦ ਮੰਡੀ ਦਾ ਮਾਹੌਲ ਹੋਰ ਸੁਖਾਲਾ ਹੋ ਗਿਆ। ਸੋ ਅਸੀਂ ਤਾਂ ਇਹੀ ਆਸ ਕਰਦੇ ਹਾਂ ਕਿ ਜਿਹੜੀ ਮਿਲਰਾਂ ਨਾਲ ਮੀਟਿੰਗ ਆ ਇਹ ਪਰਮਾਤਮਾ ਬਿਲਕੁਲ ਸਹੀ ਦਿਸ਼ਾ 'ਚ ਲੈ ਕੇ ਜਾਵੇ, ਕਿਉਂਕਿ ਜੇ ਸ਼ੈਲਰ ਵਾਲਾ ਬਚਿਆ ਤਾਂ ਆੜ੍ਹਤੀ ਬਚਿਆ, ਜੇ ਆੜ੍ਹਤੀ ਬਚਿਆ ਤਾਂ ਕਿਸਾਨ ਬਚਿਆ, ਜੇ ਕਿਸਾਨ ਬਚਿਆ ਤਾਂ ਬਾਜ਼ਾਰ ਬਚਿਆ। ਸੋ ਸਾਡੀ ਤਾਂ ਇਹੀ ਆਸ ਆ ਕਿ ਆਉਣ ਵਾਲੀ ਦੀਵਾਲੀ ਸਾਰੇ ਵਰਗ ਲਈ ਖੁਸ਼ੀਆਂ ਲੈ ਕੇ ਆਵੇ। ਸਾਨੂੰ ਤਾਂ ਜੀ ਅਸੀਂ ਤਾਂ ਬਹੁਤ ਆਸ ਲੈ ਕੇ ਸਾਡੇ ਸਤਿਕਾਰਯੋਗ MLA ਸਾਹਿਬ ਨੇ ਪਹਿਲਾਂ ਵੀ ਯਤਨ ਕੀਤੇ, ਜਦੋਂ ਮੰਡੀ ਬੰਦ ਹੋਈ ਤਾਂ ਬਾਰਦਾਨਾ ਦੇ ਕੇ ਇਹਨਾਂ ਨੇ ਮੰਡੀ ਵੀ ਖਲਵਾਈ। ਸੋ ਸਾਡੀ ਤਾਂ ਫਰਿਆਦ ਸਾਡੇ ਲਈ ਤਾਂ ਪੰਜਾਬ ਸਰਕਾਰ ਸਾਡਾ ਨੁਮਾਇੰਦਾ ਹੀ ਆ, ਅਤੇ ਸਾਡੀ ਤਾਂ ਇਹਨਾਂ ਤੱਕ ਆਸ ਆ ਕਿ ਜੋ ਮੰਡੀਆਂ ਦੇ ਹਾਲਾਤ ਨੇ ਬਹੁਤ ਭੈੜੇ ਹਾਲ ਨੇ, ਕਿਉਂਕਿ ਮਾਲ ਫੋਲਣ ਲਈ ਜਗ੍ਹਾ ਨਹੀਂ, ਮਾਲ ਗਮ ਰਹੇ ਨੇ। ਸਾਡੀ ਤਾਂ ਸਰਕਾਰ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਚੁਕਾਈ ਹੋ ਜਾਵੇ ਜੀ, ਜੇ ਚੁਕਾਈ ਹੋ ਜੂਗੀ ਤਾਂ ਆੜ੍ਹਤੀ ਛੁੱਟ ਜੂਗਾ, ਕਿਸਾਨਾਂ ਦੇ ਵੀ ਸਿਰ 'ਤੇ ਉਹਨਾਂ ਨੂੰ ਵੀ ਇਹੀ ਦਿੱਕਤ ਆ। ਅਸੀਂ ਤਾਂ ਮੌਸਮ ਤੋਂ ਵੀ ਬਹੁਤ ਡਰਦੇ ਹਾਂ ਜੀ, ਜੇ ਮੌਸਮ ਖਰਾਬ ਹੋ ਗਿਆ ਤਾਂ ਇਹ ਸਾਡੇ ਲਈ ਤਾਂ ਇਹ ਸੋਨਾ ਅਤੇ ਹੀਰੇ ਦੀਆਂ ਫਸਲਾਂ ਨੇ ਜੀ। ਸੋ ਸਾਡੀ ਤਾਂ ਪਰਮਾਤਮਾ ਤੋਂ ਸਰਕਾਰ ਤੋਂ ਹੀ ਅਸੀਂ ਆਸ ਕਰਦੇ ਹਾਂ, ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਸਮੱਸਿਆ ਜੋ ਸੈਂਟਰ ਦੀ ਲੜਾਈ ਹੈ ਜਿਹਦਾ ਖਮਿਆਜਾ ਅਸੀਂ ਸਾਰਾ ਪੰਜਾਬ ਭੁਗਤ ਰਹੇ, ਜਲਦੀ ਤੋਂ ਜਲਦੀ ਸਾਨੂੰ ਛੁਟਕਾਰਾ ਮਿਲ ਜਾਵੇ। ਰੁਪਿੰਦਰ ਸਿੰਘ ਬੈਨੀਪਾਲ ਜੀ, ਅੱਜ ਸਾਡੇ ਸਾਰੇ ਸ਼ੈਲਰ ਮੈਂਬਰਾਂ ਨੂੰ ਵਿਧਾਇਕ ਸਰਦਾਰ ਜਗਤਾਰ ਸਿੰਘ ਦਿਆਲਪੁਰ ਸਾਹਿਬ ਨੇ ਆਪਣੇ ਇੱਥੇ ਗ੍ਰਹਿ ਵਿਖੇ ਬੁਲਾਇਆ ਸੀ, ਜਿੱਥੇ ਕਿ ਸੰਧਵਾਂ ਸਾਹਿਬ ਦੇ ਸਪੀਕਰ ਸਾਹਿਬ ਆਏ ਸੀ। ਉਹਨਾਂ ਨੇ ਸਾਰੇ ਸ਼ੈਲਰ ਵਾਲਿਆਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੀਆਂ ਜਿਹੜੀਆਂ ਮੰਗਾਂ ਪਿੱਛੇ ਅਧੂਰੀਆਂ ਨੇ ਜਾਂ ਹੋਰ ਨੇ, ਸਰਕਾਰ ਤੁਹਾਡੇ ਨਾਲ ਖੜੂਗੀ ਅਤੇ ਤੁਸੀਂ ਆਪਣਾ ਜਿਹੜਾ ਕੰਮ ਆ ਸ਼ੁਰੂ ਕਰੋ। ਅਤੇ ਕੁਛ ਸਾਡੇ ਜਿਹੜੇ ਚੱਕੇ BRL ਹੋਏ ਨੇ ਉਹਨਾਂ ਦਾ ਕੁਛ ਸਕਿਉਰਟੀ ਦਾ ਹੋਰ ਮੰਗਾਂ ਸੀਗੀਆਂ, ਉਹ ਵੀ ਉਹਨਾਂ ਨੇ ਕਿਹਾ ਸ਼ਾਮ ਤੱਕ ਪ੍ਰਵਾਨ ਕਰ ਲਈਆਂ ਜਾਣਗੀਆਂ। ਅਤੇ ਸਾਰੇ ਸ਼ੈਲਰ ਮਾਲਕਾਂ ਨੂੰ ਇਸ ਦੇ ਬਾਰੇ ਵਿਸ਼ਵਾਸ ਦਵਾਇਆ ਅਤੇ ਅਸੀਂ ਆਸ ਕਰਦੇ ਹਾਂ ਕਿ ਸਰਕਾਰ ਇੰਡਸਟਰੀ ਦੇ ਨਾਲ ਖੜੂਗੀ ਅਤੇ ਕੰਮ ਸੁਚਾਰੂ ਢੰਗ ਨਾਲ ਚੱਲ ਪਏਗਾ। ਥੈਂਕ ਯੂ। ਚਲੋ, ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਆਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV।